50 ਲੱਖ ਰੁਪਈਆ ਉਹਨਾਂ ਨੇ ਬਲੱਡ ਮਨੀ ਸੁਖਚੈਨ ਸਿੰਘ ਨੂੰ ਪਾਤੀ ਆ। ਉਹ ਕਹਿੰਦੇ ਵੀ ਤੁਸੀਂ ਭਰ ਕੇ ਫਿਰ ਇੰਡੀਆ ਜਾ ਸਕਦੇ ਆ, ਨਾ ਤਾਂ ਕੋਈ ਕੰਮ ਹੀ ਕਰ ਸਕਦੇ ਆ, ਵਿਹਲੇ ਹੀ ਬੈਠੇ ਆ। 15 ਦਿਨ ਗੱਡੀ ਚਲਾਈ ਆ ਅਤੇ ਗੱਡੀ ਲੱਗ ਗਈ ਐਕਸੀਡੈਂਟ, ਮੁੜ ਕੇ ਜੇਲ੍ਹ ਦੇ ਵਿੱਚ ਰਹੇ ਆ ਅਤੇ ਕੰਪਨੀ ਨਹੀਂ ਜੀ ਮਗਰ ਗਈ। ਜੋ ਉਹਨਾਂ ਨੇ ਔਡਰ ਦੇ ਦਿੱਤਾ, ਕੋਰਟ ਨੇ ਕਰ ਦਿੱਤਾ, ਉਹਦੇ ਮੁਤਾਬਕ ਉਹ ਬਲੱਡ ਮਨੀ ਹਰ ਹਾਲਤ ਭਰਨੀ ਪੈਣੀ ਆ। ਇਹਨੂੰ ਸਿਵਾਏ ਕੋਈ ਘੱਟ, ਅਸੀਂ ਕਹੀਏ ਵੀ ਘੱਟ ਕਰ ਲੈਣੇ, ਘੱਟ ਵੀ ਨਹੀਂ ਕਰਨੀ ਉਹਨਾਂ ਨੇ। ਔਖੀ ਆ ਜੋ ਗੱਲ ਕਰਦਾ ਭਾਵਕ ਹੋ ਜਾਂਦਾ, ਇਹ ਵੀ ਹੁਣ ਗੱਲ ਕਰਦੀ ਬਹੁਤ, ਮੈਂ ਸਮਝਾਉਣਾ ਤੂੰ ਰੋਇਆ ਨਾ ਕਰ, ਕੋਈ ਗੱਲ ਨਹੀਂ, ਸਤਿਗੁਰ ਕਿਰਪਾ ਕਰਨਗੇ ਪਰ ਅਰਦਾਸ। ਸਜ਼ਾ ਕੀ ਰੱਖਦੇ ਨੇ ਜੇਕਰ ਬਲੱਡ ਮਨੀ ਨਹੀਂ ਪੂਰੀ ਹੁੰਦੀ ਤਾਂ? ਦੇਖੋ ਜੀ, ਫਿਰ ਤਾਂ ਕੋਈ ਵੀ ਸਜ਼ਾ ਦੇ ਸਕਦੇ, ਸਜ਼ਾ ਮੌਤ ਵੀ ਕਰ ਸਕਦੇ ਆ ਅਤੇ ਸਜ਼ਾ ਉਮਰ ਕੈਦ ਵੀ ਕਰ ਸਕਦੇ ਆ। ਜਲੰਧਰ ਦੇ ਬਿੱਲੀ ਬੜੈਚ ਪਿੰਡ ਦਾ ਨੌਜਵਾਨ ਸੁਖਚੈਨ ਸਿੰਘ ਇਸ ਵੇਲੇ ਦੁਬਈ ਦੇ ਵਿੱਚ ਫਸਿਆ ਹੋਇਆ ਹੈ। ਸੁਖਚੈਨ ਸਿੰਘ ਦੁਬਈ ਦੇ ਵਿੱਚ ਟੈਕਸੀ ਚਲਾਉਣ ਦਾ ਕੰਮ ਕਰਦਾ ਸੀ, ਪਰ ਇੱਕ ਹਾਦਸਾ ਹੋ ਜਾਂਦਾ ਹੈ ਔਰ ਇਸ ਹਾਦਸੇ ਦੇ ਵਿੱਚ ਇੱਕ ਪਾਕਿਸਤਾਨੀ ਨੌਜਵਾਨ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਕੋਰਟ ਦੇ ਵੱਲੋਂ ਸੁਖਚੈਨ ਸਿੰਘ ਨੂੰ 50 ਲੱਖ ਦੇ ਕਰੀਬ ਬਲੱਡ ਮਨੀ ਲਗਾ ਦਿੱਤੀ ਜਾਂਦੀ ਹੈ। ਪਰ 50 ਲੱਖ ਦੇਣਾ ਇਸ ਪਰਿਵਾਰ ਦੇ ਲਈ ਸੌਖੀ ਗੱਲ ਨਹੀਂ ਹੈਗੀ, ਕਿਉਂਕਿ ਸੁਖਚੈਨ ਸਿੰਘ ਦੇ ਸਿਰ ਦੇ ਉੱਪਰ ਪਿਓ ਦਾ ਸਾਇਆ ਨਹੀਂ ਹੈਗਾ, ਘਰ ਦੇ ਹਾਲਾਤ ਠੀਕ ਨਹੀਂ ਹੈਗੇ, ਤਾਂ ਇਸੇ ਕਰਕੇ ਪਰਿਵਾਰ ਲਗਾਤਾਰ ਮਦਦ ਦੀ ਗੁਹਾਰ ਲਗਾ ਰਿਹਾ ਹੈ। ਸੁਖਚੈਨ ਸਿੰਘ ਹੁਣਾਂ ਦੇ ਮਾਤਾ ਸਾਡੇ ਨਾਲ ਮੌਜੂਦ ਹੈਗੇ ਨੇ, ਪੂਰੀ ਪੰਚਾਇਤ ਇਹਨਾਂ ਦੀ ਮਦਦ ਕਰ ਰਹੀ ਹੈ, ਪਰ 50 ਲੱਖ ਦੀ ਰਕਮ ਜਿਹੜੀ ਹੈ ਬਹੁਤ ਵੱਡੀ ਹੈਗੀ ਹੈ, ਤਾਂ ਜੇਕਰ 50 ਲੱਖ ਰੁਪਏ ਦੀ ਰਕਮ ਨਹੀਂ ਅਦਾ ਕੀਤੀ ਜਾਂਦੀ ਤਾਂ ਸੁਖਚੈਨ ਸਿੰਘ ਭਾਰਤ ਵਾਪਸ ਨਹੀਂ ਆ ਸਕਦੇ, ਦੁਬਈ ਦੇ ਵਿੱਚ ਸਖ਼ਤ ਸਜ਼ਾ ਜਿਹੜੀ ਆ ਉਹ ਸੁਣਾਈ ਜਾ ਸਕਦੀ ਹੈ, ਤਾਂ ਇਸੇ ਕਰਕੇ ਪਰਿਵਾਰ ਦੇ ਵੱਲੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ। ਤਾਂ ਸੁਖਚੈਨ ਸਿੰਘ ਹੁਣਾਂ ਦੇ ਮਾਤਾ ਜੀ ਸਾਡੇ ਨਾਲ ਮੌਜੂਦ ਹੈਗੇ ਨੇ, ਤਾਂ ਮਾਤਾ ਜੀ ਕਦੋਂ ਜਾਂਦੇ ਨੇ ਸੁਖਚੈਨ ਸਿੰਘ ਉੱਥੇ, ਤਾਂ ਕਿਵੇਂ ਇਹ ਹਾਦਸਾ ਵਾਪਰਦਾ? ਹਾਂਜੀ ਜੀ, ਉਹ 19 ਦੇ ਵਿੱਚ ਗਏ ਸੀ ਜੀ ਇੱਕ ਵਾਰੀ, ਅਤੇ 21 ਦੇ ਵਿੱਚ 3 ਸਾਲ ਲਾ ਕੇ ਵਾਪਸ ਆਏ ਆ। ਬਹੁਤ ਵਧੀਆ ਸਫ਼ਰ ਲੱਗਾ ਆਏ ਦਾ। ਫਿਰ ਮੈਂ ਵਿਆਹ ਕੀਤਾ ਅਤੇ ਵਿਆਹ ਤੋਂ ਬਾਅਦ 'ਚ 15 ਦਿਨ ਵਾਪਸ ਚਲੇ ਜਾਂਦੇ ਆ, ਜਾ ਕੇ ਬਸ ਪਹਿਲੋਂ 1 ਮਹੀਨਾ ਇੱਕ ਉੱਦਾਂ ਬੈਠੇ ਰਹੇ ਆ। ਫਿਰ ਜਦੋਂ ਗੱਡੀ ਫੜੀ ਆ, 15 ਦਿਨ ਗੱਡੀ ਚਲਾਈ ਆ ਅਤੇ ਗੱਡੀ ਲੱਗ ਗਈ ਐਕਸੀਡੈਂਟ, ਮੁੜ ਕੇ ਜੇਲ੍ਹ ਦੇ ਵਿੱਚ ਰਹੇ ਆ ਅਤੇ ਕੰਪਨੀ ਨਹੀਂ ਜੀ ਮਗਰ ਗਈ। ਕੰਪਨੀ ਸਾਨੂੰ ਵੀ ਇੱਦਾਂ ਹੀ ਕਹਿੰਦੀ ਰਹੀ ਆ, ਅੱਜ ਜਾਵਾਂਗੇ ਕੱਲ੍ਹ ਜਾਵਾਂਗੇ, ਸਾਡੇ ਕਾਗਜ਼ ਤਿਆਰ ਹੁੰਦੇ ਆ, ਇੱਦਾਂ ਉੱਦਾਂ ਵਾ। ਅਤੇ 5 ਦਿਨ ਬਾਅਦ 'ਚ ਮੈਨੂੰ ਜਿੱਦਾਂ ਫੋਨ ਉੱਥੋਂ ਜੇਲ੍ਹ 'ਚੋਂ ਆਇਆ, ਉਹਦੇ ਮਾਮਾ ਜੀ ਜਦੋਂ ਗਏ ਮਿਲਣ, ਉਹਨਾਂ ਨੇ ਨਹੀਂ ਮਿਲਣ ਦਿੱਤਾ ਉਹਨੂੰ, ਕਹਿੰਦੇ ਵੀ ਤੁਸੀਂ ਨਹੀਂ ਉਹਨਾਂ ਦੀ ਮਾਤਾ ਜੀ ਆ ਸਕਦੇ ਜਾਂ ਕੋਈ ਖੂਨ ਦਾ ਰਿਸ਼ਤਾ ਆ ਸਕਦਾ ਤੁਸੀਂ ਬਲੱਡ ਦਾ। ਫਿਰ ਉਹਨਾਂ ਨੇ ਮੇਰੀ 5 ਮਿੰਟ ਵਾਸਤੇ ਗੱਲ ਕਰਵਾਈ ਆ, ਅਤੇ ਉਦੋਂ ਮਗਰੋਂ ਹਫ਼ਤੇ ਬਾਅਦ ਜਾਂ 2 ਹਫ਼ਤੇ ਜਿੱਦਾਂ ਉਹਨਾਂ ਨੇ ਆਪਦੇ ਉੱਧਰੋਂ ਨੰਬਰ 'ਤੇ ਗੱਲ ਕਰਾਉਣੀ ਆ, 1-2 ਮਿੰਟ ਹੀ ਆਪੇ ਫੋਨ ਬੰਦ ਹੋ ਜਾਂਦਾ ਸੀ। ਅਤੇ ਬਾਅਦ 'ਚ ਵਿੱਚ ਉਹਨਾਂ ਨੇ ਜੀ ਇੱਦਾਂ 50 ਲੱਖ ਰੁਪਈਆ ਉਹਨਾਂ ਨੇ ਬਲੱਡ ਮਨੀ ਸੁਖਚੈਨ ਸਿੰਘ ਨੂੰ ਪਾਤੀ ਆ। ਉਹ ਕਹਿੰਦੇ ਵੀ ਤੁਸੀਂ ਭਰ ਕੇ ਫਿਰ ਇੰਡੀਆ ਜਾ ਸਕਦੇ ਆ, ਨਾ ਤਾਂ ਕੋਈ ਕੰਮ ਹੀ ਕਰ ਸਕਦੇ ਆ, ਵਿਹਲੇ ਹੀ ਬੈਠੇ ਆ, ਅਤੇ ਨਾ ਇੱਧਰ ਹੀ ਆ ਸਕਦੇ ਆ ਜੀ। ਕੀ ਕਹਿੰਦੇ ਨੇ ਜੇਕਰ ਬਲੱਡ ਮਨੀ ਨਹੀਂ ਬਣਦੀ ਤਾਂ ਫਿਰ ਅੱਗੇ ਕੀ ਸਜ਼ਾ ਸੁਣਾਈ ਜਾਏਗੀ? ਉਹ ਕੁਛ ਵੀ ਕਰ ਸਕਦੇ ਆ ਜੀ, ਉਹਨਾਂ ਦਾ ਕੋਈ ਵੀ ਕਾਨੂੰਨ ਆ, ਕੁਛ ਵੀ ਉਹ ਕਰ ਸਕਦੇ ਹੈ ਨਾ। ਬਾਹਰਲੇ ਦੇਸ਼ਾਂ ਦੇ ਕਾਨੂੰਨ ਆਪਾਂ ਨਹੀਂ ਸਮਝ ਸਕਦੇ, ਕੁਛ ਵੀ ਕਰ ਸਕਦੇ ਆ। 2 ਮਹੀਨੇ ਰਹਿ ਗਏ ਜੀ, 2 ਮਹੀਨਿਆਂ ਦੇ ਵਿੱਚ ਆਪਾਂ ਬਲੱਡ ਮਨੀ ਇਕੱਠੀ ਕਰਕੇ ਆਪਾਂ ਭੇਜਣੀ ਆ। ਸਾਰੀ ਸੰਗਤ ਨੂੰ ਮੇਰੀ ਬੇਨਤੀ ਆ ਵੀ ਮੇਰੀ ਵੱਧ ਤੋਂ ਵੱਧ ਹੈਲਪ ਹੋਵੇ, ਅਤੇ 18 ਲੱਖ ਰੁਪਈਆ ਜਿੱਦਾਂ ਇਹ ਨਗਰ ਬਿੱਲੀ ਬੜੈਚ ਨੇ ਇਕੱਠਾ ਕੀਤਾ ਵਾ, ਅਤੇ ਪੈਸਾ ਰਕਮ ਬਹੁਤ ਆ ਜੀ, ਇਕੱਲਾ ਨਗਰ ਵੀ ਨਹੀਂ ਕਰ ਸਕਦਾ, ਰਕਮ ਬਹੁਤ ਜ਼ਿਆਦਾ ਆ। ਸਾਰੇ ਮੇਰੇ ਨਾਲ ਰਲ ਮਿਲ ਕੇ ਸਹਿਯੋਗ ਦੇਣ ਮੈਨੂੰ, ਅਤੇ ਮੇਰਾ ਬੱਚਾ ਇੰਡੀਆ ਵਾਪਸ ਘਰੇ ਮੰਗਾਉਣ।
ਗੱਲ ਹੁੰਦੀ ਹੈ ਕਿਹੜੇ ਹਾਲਾਤਾਂ ਦੇ ਵਿੱਚ ਆ ਸੁਖਚੈਨ ਇਸ ਵੇਲੇ? ਗੱਲ ਹੁੰਦੀ ਹੈ ਜੀ, ਗੱਲ ਚੱਜ ਨਾਲ ਕਰਦੇ ਹੀ ਨਹੀਂ, ਜਿੱਦਾਂ ਉਹ ਵੀ ਟੈਨਸ਼ਨ 'ਚ ਰਹਿੰਦੇ ਆ, ਕਿਤੇ ਦੋ ਚਾਰ ਮਿੰਟ ਗੱਲ ਕਰਨੀ ਆ, ਜੇ ਕਿਤੇ ਮਾਂ ਨੇ ਨਹੀਂ ਠੀਕ ਫੇਰ ਕਹਿਣਾ ਮੰਮਾ ਮੇਰੇ ਨਾਲ ਗੱਲ ਕਰੀ ਜਾ, ਮੈਂ ਅੱਜ ਠੀਕ ਨਹੀਂ, ਮੇਰਾ ਮਨ ਹੋਰ ਪਾਸੇ ਪਾਓ, ਅਤੇ ਗੱਲ ਕਰਦੇ ਆ। ਕਿੰਨਾ ਸਮਾਂ ਫਿਰ ਹੋ ਗਿਆ ਹੁਣ 2021 ਦਾ ਇਹ ਕੇਸ ਹੈਗਾ ਤਾਂ ਹੁਣ ਬਾਹਰ ਹੈਗਾ ਸੁਖਚੈਨ? ਹਾਂਜੀ ਹੈਗੇ ਤਾਂ ਬਾਹਰ ਹੀ ਆ, ਰਿਸ਼ਤੇਦਾਰ ਕੋਲ ਰਹਿ ਰਿਹਾ, ਕੋਈ ਇੱਦਾਂ ਮੁੰਡੇ ਰਲ ਮਿਲ ਕੇ ਉਹਦਾ ਖਰਚਾ ਵਿਚਾਰੇ ਦਾ ਚੁੱਕਣ ਡਏ ਆ, ਯਾਰ ਦੋਸਤ ਮਾਮਾ ਜੀ ਆ ਉਹਦਾ, ਦੋ ਉਹਦੇ ਭਰਾ ਵਾ ਇੱਦਾਂ ਮਾਸੀਆਂ ਦੇ ਪੁੱਤ, ਅਤੇ ਇੱਦਾਂ ਰਲ ਮਿਲ ਕੇ ਉਹਦਾ ਵੀ ਉੱਥੇ ਖਰਚਾ ਚੱਕਦੇ, ਮੇਰਾ ਖਰਚਾ ਇੱਥੋਂ ਦਾ ਨਗਰ ਚੱਕਦਾ ਵਾ, ਨਗਰ ਬਹੁਤ ਹੀ ਵਧੀਆ ਵਾ, ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ, ਮੈਨੂੰ ਕਦੀ ਵੀ ਕਿਸੇ ਚੀਜ਼ ਦੀ ਇਹਨਾਂ ਨੇ ਨਹੀਂ ਥੋੜ੍ਹ ਆਉਣ ਦਿੱਤੀ, ਪਰ ਉਹ ਜਿਹੜੀ ਕਮੀ ਆ ਉਹ ਤਾਂ ਮਹਿਸੂਸ ਹੁੰਦੀ ਆ। ਘਰ ਦਾ ਗੁਜ਼ਾਰਾ ਕਿਵੇਂ ਚੱਲਦਾ? ਕਿਉਂਕਿ ਸਿਰ 'ਤੇ ਜੀ, ਹਾਂਜੀ ਨਗਰ ਦੇ ਸਿਰ 'ਤੇ, ਇਹੋ ਹੀ ਕਰਦੇ ਆ ਮੇਰਾ ਘਰ ਦਾ ਗੁਜ਼ਾਰਾ, ਪਿੰਡ ਦੀ ਪੰਚਾਇਤ ਆ, ਨਗਰ ਸਾਰਾ ਮੇਰੇ ਨਾਲ ਹੈ। ਠੀਕ ਹੈ, ਤਾਂ ਪੰਚਾਇਤ ਮੈਂਬਰ ਵੀ ਸਾਡੇ ਨਾਲ ਮੌਜੂਦ ਹੈਗੇ ਨੇ ਪਿੰਡ ਦੇ ਲੋਕ, ਤਾਂ ਬਾਬਾ ਜੀ ਕੀ ਹਾਲਾਤ ਕੀ ਹੁਣ ਨਜ਼ਰ ਆ ਰਹੇ ਨੇ? ਦੇਖੋ ਜੀ, ਹਾਲਾਤ ਇਸ ਤਰ੍ਹਾਂ ਵਾ, ਜੋ ਉਹਨਾਂ ਨੇ ਔਡਰ ਦੇ ਦਿੱਤਾ ਕੋਰਟ ਨੇ ਕਰ ਦਿੱਤਾ, ਉਹਦੇ ਮੁਤਾਬਕ ਉਹ ਬਲੱਡ ਮਨੀ ਹਰ ਹਾਲਤ ਭਰਨੀ ਪੈਣੀ ਆ। ਇਹਨੂੰ ਸਿਵਾਏ ਕੋਈ ਘੱਟ ਅਸੀਂ ਕਹੀਏ ਵੀ ਘੱਟ ਕਰ ਲੈਣੇ, ਘੱਟ ਵੀ ਨਹੀਂ ਕਰਨੀ ਉਹਨਾਂ ਨੇ, ਕਿਉਂ ਦੇਸ਼ ਦਾ ਕਾਨੂੰਨ ਹੈ, ਉਹਨਾਂ ਕਾਨੂੰਨ ਇਹੋ ਜਿਹਾ, ਜਿਹੜੀ ਇੱਕ ਵਾਰੀ ਗੱਲ ਹੋ ਗਈ ਆ ਕੋਰਟ ਦੀ, ਉਹ ਪੈਸੇ ਭਰਨੇ ਪੈਣੇ। ਉਹਦੇ ਵਾਸਤੇ ਅਸੀਂ ਉੱਦਮ ਕਰ ਰਹੇ ਹਾਂ, ਗੁਰੂ ਦੀ ਕਿਰਪਾ ਨਾਲ ਅਰਦਾਸ ਕੀਤੀ ਸੱਤਵੇਂ ਪਾਤਸ਼ਾਹ ਦੇ ਅਸਥਾਨ 'ਤੇ, ਕਿਉਂਕਿ ਸੱਤਵੇਂ ਪਾਤਸ਼ਾਹ ਗੁਰਦਾ ਇਤਿਹਾਸਕ ਹੈ ਇੱਥੇ, ਉੱਥੇ ਇਹਨਾਂ ਦਾ ਜਿਹੜਾ ਪਤੀ ਸੀਗਾ ਡਿਊਟੀ ਕਰਦੇ ਸੀ, ਬੱਚਾ ਵੀ ਇੱਥੇ ਪੜ੍ਹਿਆ, ਲੜਕੀ ਵੀ ਪੜ੍ਹੀ ਆ, ਇੱਥੇ ਬੱਚੇ ਪੜ੍ਹੇ ਆ, ਤਾਂ ਚਲੋ ਮਤਲਬ ਉੱਥੇ ਡਿਊਟੀ ਕਰਦਿਆਂ ਕਰਦਿਆਂ ਸਮਲੋ ਉਹ ਕਾਕਾ ਜਿਹੜਾ ਪੜ੍ਹਦਾ ਰਿਹਾ ਵਾ, ਤਾਂ ਅਸੀਂ ਕਹਿੰਦੇ ਵੀ ਤੂੰ ਡਿਊਟੀ ਗੁਰਬਾਣੀ ਪੜ੍ਹਿਆ ਕਰ, ਕੀਰਤਨ ਸਿੱਖਦਾ? ਕਹਿੰਦਾ ਨਹੀਂ ਅੰਕਲ, ਮੈਂ ਤਾਂ ਡਿਊਟੀ ਨਹੀਂ ਕਰਨੀ ਸਿੱਖਣਾ, ਵੀ ਇੱਥੇ ਬਣਦਾ ਕੁਛ ਨਹੀਂ, ਮੈਂ ਤਾਂ ਬਾਹਰ ਜਾਣਾ। ਜਿੱਦਾਂ ਹੁਣ ਬੱਚੇ ਕਹਿੰਦੇ ਬਾਹਰ ਜਾਣਾ, ਚਲੋ ਹੁੰਦਾ ਹੀ ਚਾਅ ਵੀ ਹੁੰਦਾ ਵਾ ਵੀ ਮੈਂ ਬਾਹਰ ਜਾਊਂਗਾ, ਆਪਣਾ ਮੇਰਾ ਪਰਿਵਾਰ ਦਾ ਵਧੀਆ ਘਰ ਹੋਊਗਾ, ਸਭ ਸਾਰੀਆਂ ਸਹੂਲਤਾਂ ਹੋਣਗੀਆਂ। ਇਸੇ ਕਰਕੇ ਚਲੋ ਉਹਦਾ ਜੀ ਕਰਦਾ ਸੀਗਾ, ਅਤੇ ਇਹਦੇ ਡੈਡੀ ਦੀ ਮੌਤ ਹੋ ਗਈ। ਡੈਡੀ ਦੀ ਮੌਤ ਹੋਣ ਤੋਂ ਬਾਅਦ 'ਚ ਹੁਣ ਉਹਦਾ ਡਿਊਟੀ ਨਹੀਂ ਕਰ ਸਕਦਾ, ਗ੍ਰੰਥੀ ਦੇ ਕੋਈ ਵੀ ਉਹ ਡਿਊਟੀ ਨਹੀਂ ਸੀ। ਚਲੋ ਆਹ ਘਰ ਸੀ, ਇਹ ਵੀ ਅਸੀਂ ਰਲ ਮਿਲ ਕੇ ਲੈ ਕੇ ਦਿੱਤਾ ਇਹਨਾਂ ਨੂੰ, ਪਹਿਲਾਂ ਹੋਰ ਥਾਂ ਰਾਈਵਲ ਲੈ ਕੇ ਦਿੱਤਾ ਥਾਂ, ਉੱਥੋਂ ਬਾਗ ਵਿੱਚ ਕਬੀਤ ਲੈ ਦਿੱਤਾ ਪਿੰਡ ਦਾ, ਅਤੇ ਵਿਚਾਰੀ ਚਲੋ ਘਰ ਬੈਠੀ ਆਸਣ ਲਾ ਕੇ, ਉਹ 3 ਸਾਲ ਕਮਾਈ ਕਰਕੇ ਉੱਥੋਂ ਪੈਸਾ ਵੀ ਲਿਆਇਆ ਵਾ, ਲਿਆ ਕੇ ਚਲੋ ਆਪਦੇ ਖਰਚੇ ਕੀਤੇ, ਵਿਆਹ ਕੀਤਾ, ਵਿਆਹ ਦਾ ਖਰਚਾ ਕੀਤਾ ਉਹਨੇ ਆਪਦੀ ਕਮਾਈ 'ਚੋਂ ਖਰਚਾ ਕਰਕੇ, ਬੜੀ ਖੁਸ਼ੀ ਨਾਲ ਚਾਵਾਂ ਨਾਲ ਗਿਆ ਵਾਪਸ, ਅਤੇ ਜਾ ਗੱਡੀ ਫੜੀ ਆ, 20 ਦਿਨਾਂ ਬਾਅਦ ਹਾਦਸਾ ਵਾਪਰ ਗਿਆ, 20 ਦਿਨਾਂ ਬਾਅਦ, ਅਤੇ ਚਲੋ 20 ਦਿਨਾਂ ਬਾਅਦ ਹਾਦਸਾ ਵਾਪਰ ਗਿਆ, ਤਾਂ ਉਹਨੂੰ ਜੇਲ੍ਹ 'ਚ ਪਾ ਦਿੱਤਾ ਵਾ, ਜੇਲ੍ਹ 'ਚ ਪਾ ਕੇ ਕੇਸ ਚੱਲ ਪਿਆ ਵਾ। ਜ਼ਿਆਦਾ ਕਰਕੇ ਜਿਹੜਾ ਡਿਲੇ ਕੀਤਾ ਵਾ, ਲੇਟ ਕੀਤਾ, ਉਹ ਕੰਪਨੀ ਕੀਤਾ, ਕੰਪਨੀ ਮਤਲਬ ਬਹਾਨੇ ਕਰਦੀ ਰਹੀ, ਕੰਪਨੀ ਖੜੀ ਨਹੀਂ ਨਾਲ, ਕੰਪਨੀ ਨੇ ਆਖਿਆ ਵੀ ਕੋਈ ਗੱਲ ਨਹੀਂ ਸੀ, ਮਤਲਬ ਜਿਹੜੇ ਪੇਪਰ ਭਰ ਦਿੱਤੇ ਆ, ਇੰਸ਼ੋਰੈਂਸ ਕੰਪਨੀ ਕਹਿ ਦਿੱਤਾ, ਇੰਸ਼ੋਰੈਂਸ ਕੰਪਨੀ ਕਹਿੰਦੀ ਨਹੀਂ ਇਹ ਪੈਸੇ ਕੰਪਨੀ ਨੇ ਭਰਨੇ ਆ, ਅਸੀਂ ਕੰਪਨੀ ਭਰਨੇ ਆ, ਬਸ ਇੱਦਾਂ ਕਰਦਿਆਂ ਕਰਦਿਆਂ ਉਹਨਾਂ ਸਾਲ ਲੰਘਾ ਦਿੱਤਾ, ਟਾਈਮ ਲੰਘ ਗਿਆ। ਉਧਰੋਂ ਚਲੋ ਉਹਨਾਂ ਨੇ ਮਤਲਬ ਜਿੱਦਾਂ ਉਹਨਾਂ ਨੂੰ ਔਡਰ ਸੀ ਵੀ 4 ਮਹੀਨੇ ਜੇਲ੍ਹ 'ਚ ਰੱਖਿਆ, ਉਹ ਤੋਂ ਬਾਅਦ 'ਚ ਉਹਨਾਂ ਫਿਰ ਨੂੰ ਕਿਹਾ ਵੀ ਇਹ ਬਲੱਡ ਮਨੀ ਤੈਨੂੰ ਭਰਨੀ ਪੈਣੀ ਆ, ਚਾਹੇ ਤੂੰ ਪਿੱਛੇ ਕਹਿ ਅੱਗੇ ਕਹਿ ਜਿੱਥੇ ਮਰਜ਼ੀ ਜਾਂ ਜਿੱਥੋਂ ਮਰਜ਼ੀ ਵੈਸੇ ਮੰਗ, ਵੀ ਇਹ ਜਿਹੜੀ ਬਲੱਡ ਮਨੀ ਹਰ ਹਾਲ ਤੁਹਾਨੂੰ 50 ਲੱਖ ਰੁਪਇਆ ਭਰਨਾ ਪੈਣਾ, ਉਧਰਲਾ 2,10,000 ਦਰਾਮ ਬਣਦਾ ਅਤੇ ਆਪਣਾ ਬਣਦਾ 50 ਲੱਖ, ਇਹ 50 ਲੱਖ ਹੁਣ ਭਰਤੀ ਭਰਨੀ ਹੀ ਬਣੀ ਹਰ ਹਾਲਤ 'ਚ। ਅਤੇ ਅਸੀਂ ਹੁਣ ਉੱਦਮ ਕਰ ਰਹੇ ਹਾਂ, ਸਾਡੀ ਪੰਚਾਇਤ ਬੈਠੀ ਆ, ਨਗਰ ਦੇ ਲੋਕਾਂ ਨੂੰ ਵੀ ਕਹਿ ਰਹੇ ਹਾਂ, ਲਾਗੇ ਲਾਗੇ ਨਗਰ ਗੁਰਦੁਆਰਾ ਇਤਿਹਾਸਕ ਆ, 5-6 ਨਗਰ ਦਾ ਹੋਰ ਸਾਡੇ 7 ਨਗਰ ਆ ਜਿਹਨਾਂ ਸਾਡੇ ਪ੍ਰੇਮ ਆ, ਸੰਗਤ ਆਉਂਦੀ ਆ, ਉਹਨਾਂ ਵੀ ਵਿਦੇਸ਼ੀ ਸੰਗਤ ਵੀ, ਉਹਨਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ, ਅਤੇ ਤੁਹਾਡਾ ਵੀ ਧੰਨਵਾਦ ਕਰਦੇ, ਤੁਸੀਂ ਆਏ ਹਾਂ, ਤੁਹਾਡੇ ਮਾਧਿਅਮ ਰਾਹੀਂ ਅਸੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ, ਜਿੱਥੇ ਸਾਡੀ ਗੱਲ ਜਾਂਦੀ ਹੈ, ਜਿਹੜੇ ਦੇਸ਼ ਜਾਂਦੀ, ਸਾਰਿਆਂ ਨੂੰ ਬੇਨਤੀ ਕਰਾਂਗੇ, ਭਾਈ ਇੱਕ ਬਹੁਤ ਹੀ ਵੱਡਾ ਕਾਰਜ ਆ, ਭਲੇ ਦਾ ਕਾਰਜ ਆ, ਭਲੇ ਦੇ ਕਾਰਜ 'ਚ ਹਰ ਇੱਕ ਮਨੁੱਖ ਨੂੰ ਸੋਚਣਾ ਚਾਹੀਦਾ, ਹਿੱਸਾ ਪਾਉਣਾ ਚਾਹੀਦਾ।
ਗੱਲਬਾਤ ਕਿਹਦੇ ਨਾਲ ਹੁੰਦੀ ਫਿਰ ਤੁਹਾਡੀ ਉੱਥੇ? ਸੁਖਚੈਨ ਆਪ ਹੀ ਗੱਲਬਾਤ ਕਰਦਾ? ਸੁਖਚੈਨ ਕਰਦਾ ਵਾ, ਇਹਦੇ ਨਾਲ ਕਰਦਾ ਵਾ, ਗੱਲ ਕਰਨੀ ਬੜੀ ਅਨੋਖੀ ਆ, ਜੋ ਗੱਲ ਕਰਦਾ ਭਾਵਕ ਹੋ ਜਾਂਦਾ। ਇਹ ਵੀ ਹੁਣ ਗੱਲ ਕਰਦੀ, ਬਹੁਤ ਮੈਨੂੰ ਸਮਝਾਉਣਾ, ਤੂੰ ਰੋਇਆ ਨਾ ਕਰ, ਕੋਈ ਗੱਲ ਨਹੀਂ, ਸਤਿਗੁਰ ਕਿਰਪਾ ਕਰਨਗੇ, ਆਪਾਂ ਅਰਦਾਸ ਕੀਤੀ ਆ, ਸਤਿਗੁਰ ਕਿਰਪਾ ਕਰਨਗੇ, ਅਸੀਂ ਤੇਰੇ ਨਾਲ ਖਲੋਤੇ ਹਾਂ, ਅੱਗੇ ਵੀ ਤੇਰੇ ਨਾਲ ਖਲੋਤੇ ਸੀਗੇ ਅਤੇ ਹੁਣ ਵੀ ਤੇਰੇ ਨਾਲ ਖਲੋਤੇ ਹਾਂ, ਕੋਈ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ। ਸਾਡਾ ਨਗਰ ਬਹੁਤ ਚੰਗਾ, ਸੰਗਤ ਕਾਫੀ ਬਾਹਰ ਗਈ ਹੋਇਆ, ਨਗਰ ਬਹੁਤ ਚੰਗਾ ਵਾ। ਸਜ਼ਾ ਕੀ ਰੱਖਦੇ ਨੇ ਜੇਕਰ ਬਲੱਡ ਮਨੀ ਨਹੀਂ ਪੂਰੀ ਹੁੰਦੀ ਤਾਂ? ਦੇਖੋ ਜੀ, ਫਿਰ ਤਾਂ ਕੋਈ ਵੀ ਸਜ਼ਾ ਦੇ ਸਕਦੇ, ਸਜ਼ਾਏ ਮੌਤ ਵੀ ਕਰ ਸਕਦੇ ਆ ਅਤੇ ਸਜ਼ਾਏ ਉਮਰ ਕੈਦ ਵੀ ਕਰ ਸਕਦੇ ਆ, ਕਿਉਂਕਿ ਉਹਨਾਂ ਦਾ ਜਿਹੜਾ ਕਾਨੂੰਨ ਹੈ ਉਹਦੇ ਮੁਤਾਬਕ ਉਹਨੇ ਚੱਲਣਾ ਵਾ। ਉੱਥੇ ਆਪਣੀ ਕੋਈ ਪਾਰਛ ਨਹੀਂ ਹੈ, ਕੋਈ ਅਪਰੋਚ ਨਹੀਂ ਹੈ, ਉੱਥੇ ਸਿਰਫ ਜੋ ਉਹਨਾਂ ਕਾਨੂੰਨ ਹੈ ਉਹਦੇ ਮੁਤਾਬਕ ਉਹਨੇ ਚੱਲਣਾ, ਉਹ ਆਪਦਾ ਕਾਨੂੰਨ ਭੰਗ ਨਹੀਂ ਕਰਦੇ। ਹੁਣ ਕਾਨੂੰਨ ਵੱਧਾ ਵਾ, ਜੇ ਬੰਦਾ ਮਰ ਗਿਆ ਅਤੇ ਇਹਦਾ ਜਿਹੜਾ ਪਰਿਵਾਰ ਉਹਨੂੰ ਪਾਲੂ ਕੌਣ? ਹੁਣ ਜਿਹੜਾ ਪਾਕਿਸਤਾਨੀ ਮਰ ਗਿਆ, ਅਕਸਰ ਉਹਦੇ ਵੀ ਘਰਵਾਲੀ ਹੋਣੀ ਹੈ, ਉਹਦੇ ਬੱਚੇ ਵੀ ਹੋਣੇ ਆ, ਅਤੇ ਉਹਨਾਂ ਨੂੰ ਕੌਣ ਵੇਖੂਗਾ, ਉਹਨਾਂ ਨੂੰ ਕੌਣ ਪਾਲੂਗਾ, ਉਹਨੂੰ ਪੈਸਾ ਕਿੱਥੋਂ ਆਊਗਾ? ਉਹਨਾਂ ਉਸ ਹਿਸਾਬ ਨਾਲ ਪੈਸੇ ਰੱਖੇ ਹੋਏ ਆ ਵੀ ਇੰਨੇ ਪੈਸੇ ਨਾਲ ਉਹਦਾ ਘਰ ਜਿਹੜਾ ਗਾਂ ਦੇ ਬੱਚੇ ਪੜ੍ਹ ਸਕਦੇ ਆ, ਪੜ੍ਹ ਸਕਦੇ ਆ ਅਤੇ ਉਹਨੂੰ ਆਪਣੇ ਪੈਰ ਖੜ੍ਹੇ ਹੋ ਸਕਦੇ ਆ। ਅੱਛਾ, 2 ਕੁ ਮਹੀਨੇ ਦਾ ਸਮਾਂ ਜਿਹੜਾ ਉਹ ਰਹਿ ਗਿਆ, ਲਗਭਗ 18 ਕੁ ਲੱਖ ਰੁਪਇਆ ਇਕੱਠਾ ਹੋ ਗਿਆ, ਕੀ ਲੱਗ ਰਿਹਾ, ਉਮੀਦ ਨਜ਼ਰ ਆ ਰਹੀ ਹੈ ਕਿ ਪੂਰਾ ਹੋ ਜਾਵੇਗਾ 2 ਮਹੀਨੇ 'ਚ? ਦੇਖੋ ਜੀ, ਅਸੀਂ ਤਾਂ ਆਸ ਰੱਖਦੇ ਹਾਂ, ਗੁਰੂ ਚਰਨਾਂ ਨੇ ਬੇਨਤੀ ਵੀ ਕੀਤੀ, ਅਰਦਾਸ ਵੀ ਕੀਤੀ ਆ, ਅਰਦਾਸ ਕੇ ਚੱਲੇ ਹਾਂ, ਆਸ ਕਰ ਰੱਖਦੇ ਹਾਂ ਵੀ ਮਹਾਰੀ ਕਿਰਪਾ ਕਰਨਗੇ ਵੀ ਹਰ ਹਾਲਤ, ਜਿੱਦਾਂ ਵੀ ਸਾਰਿਆਂ ਨੂੰ ਬੇਨਤੀ ਕਰਾਂਗੇ, ਬਾਲੀ ਸੰਗਤ ਜਿਹੜੀਆਂ ਸਾਡੀਆਂ ਸੰਗਤਾਂ ਵਾ ਉਹਨੂੰ ਬੇਨਤੀ ਕਰਾਂਗੇ, ਭਾਈ ਸਾਰੇ ਇਹਦੇ ਵਿੱਚ ਸਹਿਯੋਗ ਦਿਓ ਅਤੇ ਤਾਂ ਕਿ ਆਪਣੇ ਦਾ ਪੁੱਤ ਛਡਾ ਕੇ ਵਾਪਸ ਲਈ। ਸਮਾਜ ਸੇਵੀ ਵੀ ਹੈਗੇ ਨੇ ਵਿਦੇਸ਼ਾਂ ਦੇ ਵਿੱਚ ਜਿਹੜੇ ਨੌਜਵਾਨਾਂ ਨੂੰ ਭਾਰਤ ਲੈ ਕੇ ਆਉਂਦੇ ਨੇ, SP ਓਬਰਾਏ ਉਹਨਾਂ ਦਾ ਇੱਕ ਵੱਡਾ ਨਾਮ ਹੈ, ਸੰਪਰਕ ਹੋਇਆ ਤੁਹਾਡਾ ਉਹਨਾਂ ਨਾਲ? ਹਾਂਜੀ, ਅਸੀਂ ਚੰਗੀ ਤਰ੍ਹਾਂ ਜਾਣਦੇ ਉਹਨਾਂ ਨੂੰ, ਕੋਈ 10 ਸਾਲ ਤੋਂ ਜਾਣਦੇ ਹਾਂ, ਇੱਥੇ ਆਉਂਦੇ ਰਹਿੰਦੇ ਆ, ਅਸੀਂ ਮਿਲਦੇ ਵੀ ਰਹਿੰਦੇ ਇੱਥੇ, CHL ਸੰਤਾਂ ਘੁੰਮਦੇ ਆ ਉਹ, ਉੱਥੇ ਮਿਲਦੇ ਰਹਿੰਦੇ ਉਹਨਾਂ ਨੂੰ, ਅਤੇ ਮਿਲ ਕੇ ਉਹਨਾਂ ਨੂੰ ਬੇਨਤੀ ਕੀਤੀ, ਉਹ ਆਏ ਸੀ ਇੰਡੀਆ ਅਤੇ ਉਹਨਾਂ ਨੂੰ ਬੇਨਤੀ ਕੀਤੀ ਸੀ ਅਤੇ ਉਹ ਵੀ ਸਾਡੇ ਨਾਲ ਸਹਿਯੋਗ ਕਰ ਰਹੇ ਆ। ਉਹਨੇ ਕਿਹਾ ਕੋਈ ਬਾਬਾ ਜੀ, ਮੈਂ ਤੁਹਾਡਾ ਸਹਿਯੋਗ ਕਰੂੰਗਾ, ਪੈਸੇ 5 ਲੱਖ ਪਾਊਂਗਾ, ਉਹਦੇ ਲੱਭ ਜਿਹੜਾ ਕੋਰਟ ਦਾ ਖਰਚਾ, ਪੇਪਰ ਵਰਕ ਖਰਚਾ, ਉਹ ਵੀ ਮੈਂ ਦੁਬਈ ਦਾ ਚੱਕੂੰਗਾ, ਮੁੰਡਾ ਮੇਰੇ ਕੋਲ ਉੱਥੇ ਬਈ ਆ ਜਾਵੇ ਅਤੇ ਮੈਂ ਚੱਲ ਜਾਣਾ, ਤੂੰ ਉੱਥੇ ਆ ਜਾਵੇ, ਉਹ ਵੀ ਮਤਲਬ ਜਿੰਨੇ ਕੋਸ ਮਦਦ ਕਰਨ ਕਰੂੰਗਾ, ਬਈ ਬਾਕੀ ਤੁਸੀਂ ਕਰੋ ਵੱਧ ਤੋਂ ਵੱਧ। ਸੁਖਚੈਨ ਨੂੰ ਕਿੰਨਾ ਸਮਾਂ ਜੇਲ੍ਹ ਦੇ ਵਿੱਚ ਰਹਿਣਾ ਪਿਆ ਸੀ? ਜੇਲ੍ਹ ਦੇ ਵਿੱਚ ਮੇਰਾ 4 ਕੁ ਮਹੀਨੇ 4 ਮਹੀਨੇ ਜੇਲ੍ਹ 'ਚ ਰਿਹਾ ਵਾ, 4 ਮਹੀਨੇ, ਅਤੇ ਬਾਕੀ ਉਹ ਕੰਪਨੀ ਨੇ ਗੁੰਮਰਾਹ ਕੀਤਾ ਵੀ ਅਸੀਂ ਅੱਜ ਕਰਦੇ ਹਾਂ, ਕੱਲ੍ਹ ਕਰਦੇ ਹਾਂ, ਅਸੀਂ ਲੈ ਕੇ ਦਿੱਤਾ, ਇੰਸ਼ੋਰੈਂਸ ਕੰਪਨੀ ਲੈ ਕੇ ਦਿੱਤਾ, ਇੰਸ਼ੋਰੈਂਸ ਕੰਪਨੀ ਕਹਿੰਦੇ ਨਹੀਂ, ਕੰਪਨੀ ਨੇ ਪੈਸੇ ਭਰਨੇ ਆ, ਉਹ ਕਰਦਿਆਂ ਕਰਦਿਆਂ ਮਤਲਬ ਟਾਈਮ ਲੇਟ ਗਿਆ, ਅਸੀਂ ਹੁਣੇ ਹੀ ਸ਼ੁਰੂਆਤ ਕੀਤੀ, ਸਾਨੂੰ ਉਹਨੂੰ ਥੋੜ੍ਹਾ ਸਮੇਂ ਹੋਇਆ, ਇਹ ਪੈਸੇ ਇਕੱਠੇ ਕਰਨ ਵਾਸਤੇ ਥੋੜ੍ਹਾ ਸਮਾਂ ਹੋਇਆ ਵਾ, ਕਹਿ ਲਓ ਸਮਲੋ ਸਮਲੋ 15-20 ਦਿਨ ਕਹਿ ਲਓ, ਅਤੇ ਅਸੀਂ ਬਾਹਰ ਫੋਨ ਕੀਤੇ ਆ ਅਤੇ ਫਿਰ ਅਸੀਂ ਸੋਚਿਆ ਚਲੋ ਮੀਡੀਆ ਦੇ ਰਾਹੀਂ, ਚੈਨਲ ਦੇ ਰਾਹੀਂ ਅਸੀਂ ਆਪਣੀ ਆਵਾਜ਼ ਜਿਹੜੀ ਬਾਹਰ ਤੱਕ ਪਹੁੰਚਾਈਏ ਅਤੇ ਨਾਲ ਇਹਨੂੰ ਮਤਲਬ ਕਿਹਾ ਵੀ ਤੂੰ ਵੀ ਨਾਲ ਜਿਹੜੀ ਆ ਆਪਣੇ ਰੋਣਾ ਨਹੀਂ ਗਾ, ਰੋਣ ਦੀ ਲੋੜ ਨਹੀਂ ਗੀ, ਸਤਿਗੁਰ ਦੇ ਭਰੋਸਾ ਰੱਖੋ ਵੀ ਅਸੀਂ ਤੇਰੇ ਨਾਲ ਸਰ ਖਲੋਤੇ ਹਾਂ, ਰੋਣ ਦੀ ਲੋੜ ਨਹੀਂ ਹੈ ਅਤੇ ਅਸੀਂ ਤੇਰੇ ਨਾਲ ਖਲੋਤੇ ਹਾਂ ਅਤੇ ਵੱਧ ਤੋਂ ਵੱਧ ਲੋਕਾਂ ਨੂੰ ਕਹਾਂ ਆਪਾਂ ਮਦਦ ਕਰੋ। ਅਤੇ ਦੇਖੋ ਸੰਗਤ ਜਿਹੜੀ ਹੁੰਦੀ ਆ ਨਾ, ਅਕਬਰ ਸੰਗਤ ਰੂਪ 'ਚ ਕੋਈ ਵੀ ਕੰਮ ਕਰਦੇ ਹਾਂ, ਗੁਰੂ ਦੀ ਕਿਰਪਾ ਨਾਲ ਉਹ ਕੰਮ ਜਿਹੜਾ ਬੜਾ ਸੌਖਾ ਹੋ ਜਾਂਦਾ। ਹੁਣ ਫਿਰ ਸੁਖਚੈਨ ਉੱਥੇ ਕਿੰਨਾ ਦੇ ਕੋਲ ਰਹਿ ਰਿਹਾ? ਉਹ ਉਹਦੀ ਮਾਸੀ ਦਾ ਬੇਟਾ ਰਹਿੰਦਾ ਜੀ ਉੱਥੇ, 2 ਉਹਨਾਂ ਦੇ ਕੋਲ ਰਹਿ ਰਹੇ ਆ। ਹਾਂਜੀ, ਖਰਚਾ ਵਗੈਰਾ ਉੱਥੋਂ ਹੀ ਪੂਰਾ ਹੁੰਦਾ? ਹਾਂਜੀ, ਉੱਥੋਂ ਹੀ ਉੱਥੋਂ, ਮੈਂ ਤਾਂ ਕਦੀ ਇੱਧਰੋਂ ਨਹੀਂ ਭੇਜਿਆ ਕਿ ਮੈਂ ਭੇਜਣਾ ਕਿੱਥੋਂ ਆ, ਮੈਂ ਤਾਂ ਆਪਣਾ ਹੀ ਟਾਈਮ ਪਾਸ ਮਸਾਂ ਕਰਦੀ ਹਾਂ ਨਾ, ਉਹ ਹੀ ਰਲ ਮਿਲ ਕੇ ਉੱਥੇ ਮੁੰਡੇ ਉਹਦਾ ਵਿਚਾਰੇ ਦਾ ਸਾਥ ਦਿੰਦੇ ਆ। ਪਾਸਪੋਰਟ ਵਗੈਰਾ ਫਿਰ ਪੁਲਿਸ ਦੇ ਕੋਲ? ਹਾਂਜੀ, ਉੱਥੇ ਕੋਰਟ ਵਿੱਚ ਆ ਜੀ, ਹਾਂ ਕੋਰਟ 'ਚ ਸਾਰਾ ਕੁਛ ਜੀ, ਉਹਨਾਂ ਦੇ ਕੋਲ ਹੀ ਆ। ਬਾਹਰੋਂ ਕਦੇ ਕਿਸੇ ਨਾਲ ਸੰਪਰਕ ਹੋਇਆ ਤੁਹਾਡਾ, ਕੋਈ ਮਦਦ ਦੇ ਲਈ ਆ ਰਿਹਾ ਅੱਗੇ? ਹਾਂਜੀ ਹਾਂਜੀ, ਆਪਣੇ ਨਗਰ ਦੇ ਆ ਰਹੇ ਆ ਜੀ, ਫੋਨ ਕਰਦੇ ਆ, ਜਦੋਂ ਆਪਾਂ ਅੱਗੇ ਵੀਡੀਓ ਪਾਈ ਫੋਨ ਕਰਦੇ ਬਾਬਾ ਜੀ ਅਤੇ ਆ ਰਹੇ ਆ। ਉਹਨਾਂ ਨੇ ਪੈਸੇ ਜਿੱਦਾਂ ਇੱਦਾਂ ਉੱਧਰੋਂ ਵੀ ਇਕੱਠੇ ਕਰਕੇ ਜਿੱਦਾਂ 18 ਲੱਖ ਰੁਪਇਆ ਆਪਣੇ ਕੋਲ ਹੋਇਆ ਵਾ, ਭੇਜਿਆ ਵਾ, ਬਹੁਤ ਸਾਥ ਦੇ ਰਿਹਾ ਨਗਰ, ਪਰ ਇਹ ਇਕੱਲੇ ਨਗਰ ਦਾ ਕੰਮ ਨਹੀਂ, ਪੈਸਾ ਬਹੁਤ ਜ਼ਿਆਦਾ ਜੀ, ਇਹ ਤਾਂ ਸਾਰੀ ਸੰਗਤ ਜਿੰਨੀ ਵੀ ਆ, ਸਾਰੀ ਸੰਗਤ ਮੈਨੂੰ ਸਾਥ ਦੇਵੇ, ਜੋ ਕਿਸੇ ਤੋਂ ਸਰਦਾ ਵਾ, ਪੈਸਾ ਬਹੁਤ ਆ, ਫਿਰ ਇਕੱਠਾ ਹੋਣਾ ਵਾ। ਘਰ ਦੇ ਵਿੱਚ ਕੌਣ ਕੌਣ ਹੈ ਹੁਣ? ਹਾਂਜੀ, ਘਰ ਦੇ ਵਿੱਚ ਇੱਕ ਮੇਰੀ ਬੇਟੀ ਆ, 2 ਵਾ, 7 ਸਾਲ ਦਾ, ਮੈਂ 3 ਜੀ ਹਾਂ।
ਤੇ ਅੱਛਾ ਸਰਪੰਚ ਸਾਹਿਬ, 18 ਲੱਖ ਰੁਪਈਆ ਜਿਵੇਂ ਇਕੱਠਾ ਹੋ ਗਿਆ, ਉਮੀਦ ਲੱਗ ਰਹੀ ਹੈ ਕਿ ਵੱਧ ਜਾਏਗੀ ਰਕਮ? ਅਜੇ ਪੈਸੇ ਬਹੁਤ ਜ਼ਿਆਦਾ ਹੈਗੇ, ਮੰਨ ਲਈ 18 ਲੱਖ ਰੁਪਇਆ ਇਕੱਠਾ ਹੋਇਆ ਹੈਗਾ ਵਾ, ਮੰਨ ਲਈ ਅਤੇ ਇਹਦੇ ਵਿੱਚ ਬਹੁਤ ਜ਼ਿਆਦਾ ਔਖਾ ਹੋਣਾ ਕੰਮ, ਮੰਨ ਲਈ ਹਰ ਇੱਕ ਬੰਦੇ ਨੂੰ ਮੰਨ ਲਈ ਥੋੜ੍ਹਾ ਬਹੁਤਾ ਜਿੰਨਾ ਸਹਿਯੋਗ ਵੱਧ ਤੋਂ ਵੱਧ ਕਰਨਾ ਪੈਣਾ ਹੈਗਾ ਵਾ, ਫਿਰ ਜਾ ਕੇ ਮੰਨ ਲਈ 50 ਲੱਖ ਰੁਪਈਆ ਬਣਨਾ ਹੈਗਾ, ਮੰਨ ਲਈ 50 ਲੱਖ ਬਣ ਕੇ ਫਿਰ ਬੰਦੇ ਦੀ ਮੰਨ ਲਈ ਭਵਾਂ ਇੱਥੇ ਆਉਣ ਦੀ ਉਮੈਦ ਹੋਊਗੀ, ਮੰਨ ਲਈ ਉਹ ਤੋਂ ਅੱਗੋਂ ਉਮੈਦ ਨਹੀਂ ਕੋਈ ਵੀ ਹੋਣੀ ਨੀਗੀ ਡਿਜੀਟ। ਠੀਕ ਹੈ, ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇਹ ਪੰਚਾਇਤ ਦੇ ਜਿਹੜੇ ਨੇ ਮੈਂਬਰ ਵੀ ਬੈਠੇ ਹੈਗੇ ਨੇ ਇੱਥੇ ਸਾਰੇ, ਤਾਂ 50 ਲੱਖ ਰੁਪਏ ਦੇ ਕਰੀਬ ਜਿਹੜਾ ਉਹ ਬਲੱਡ ਮਨੀ ਭਰਨੀ ਪਵੇਗੀ, ਜੇਕਰ ਬਲੱਡ ਮਨੀ ਨਹੀਂ ਭਰੀ ਜਾਂਦੀ ਤਾਂ ਸੁਖਚੈਨ ਦਾ ਭਾਰ ਤੋਣਾ ਔਖਾ ਹੋ ਜਾਏਗਾ, ਤਾਂ ਇਸੇ ਕਰਕੇ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ ਕਿ ਜੇਕਰ ਕੋਈ ਵਿਦੇਸ਼ਾਂ ਦੇ ਵਿੱਚ ਸਮਾਜ ਸੇਵੀ ਹੈਗੇ ਨੇ ਤਾਂ ਅੱਗੇ ਆਉਣ ਔਰ ਸੁਖਚੈਨ ਨੂੰ ਦੁਬਈ ਤੋਂ ਭਾਰਤ ਲਿਆਂਦਾ ਜਾ ਸਕੇ। ਕੈਮਰਾਮੈਨ ਬਰਿੰਦਰ ਦੇ ਨਾਲ ਮਨਪ੍ਰੀਤ ਸਿੰਘ ਕਾਲੂਨ, ਜਗਬਾਣੀ ਟੀਵੀ, ਸ਼ਾਹਕੋਟ।